ਮੁਹੰਮਦ ਮੁਸਤਫਾ ਦੇ ਹੱਥਾਂ ਦੇ ਐਨ ਉੱਲਾ ਨਜ਼ਰਾਂ ਵਜਹੁੱਲਾ ਚਿਹਰੇ 'ਤੇ, ਐਨ ਉੱਲਾ ਨਜ਼ਰਾਂ ਵਜਹੁੱਲਾ ਚਿਹਰੇ 'ਤੇ ਨਬੀ ਅਲੈਹਿ ਸਲਾਤੁ ਵਸਲਾਮ ਨੇ ਫਰਮਾਇਆ, ਲੱਖ ਬਿਸਮਿਲ੍ਲਾ ਕਰਾਂ ਉੱਚੀ ਸ਼ਾਨ ਵਾਲਿਆ, ਤੈਨੂੰ ਮੰਨ ਗਏ ਕਾਬੇ ਵਿੱਚ ਆਉਣ ਵਾਲਿਆ। ਸੁਭਾਨ ਅੱਲਾਹ। ਅਤੇ ਅੱਗੋਂ ਹੈਦਰ ਕਰਾਰ ਨੇ ਜਵਾਬ ਦਿੱਤਾ, ਪਿਆਰਾ ਪਿਆਰਾ ਪਾਕ ਨਜ਼ਰਾਂ ਪਾਕ ਚਿਹਰੇ 'ਤੇ, ਅਤੇ ਸ਼ਹਿਨਸ਼ਾਹ ਔਲੀਆ ਨੇ ਕੀ ਫਰਮਾਇਆ, ਰੋਸ਼ਨ ਮੇਰੀ ਆਂਖੋਂ ਮੇ ਵਫਾ ਕੇ ਜੋਤੀ ਹੈ, ਰੋਸ਼ਨ ਮੇਰੀ ਆਂਖੋਂ ਮੇ ਵਫਾ ਕੇ ਜੋਤੀ ਹੈ, ਯੇ ਤੇਰੇ ਲੀਏ ਹੈ, ਯੇ ਤੇਰੇ ਲੀਏ ਹੈ, ਰੋਸ਼ਨ ਮੇਰੀ ਆਂਖੋਂ ਮੇ ਵਫਾ ਕੇ ਜੋਤੀ ਹੈ, ਤੁਮ ਆਪਣੇ ਬੇਟੇ ਲੈ ਆਓ, ਵੋ ਆਪਣੇ ਬੇਟੇ ਲੈ ਆਏ। ਮੁਹੰਮਦ ਮੁਸਤਫਾ ਸੋਚ ਰਹੇ ਨੇ ਕਿ ਅੱਜ ਮੈਂ ਬੇਟੇ ਕਿਹੜੇ ਖੜਨੇ ਨੇ, ਅਤੇ ਮੌਲਾ ਸਾਹਮਣੇ ਇਮਾਮ ਹਸਨੈਨ ਨੂੰ ਲਿਆ ਕੇ ਕਹਿੰਦੇ ਨੇ, ਮੇਰਾ ਦਿਲ ਕਰਦਾ ਮੈਂ ਤੇਰਾ ਸਦਕਾ ਦਿਆਂ, ਅਤੇ ਪਾਕ ਹੁਸੈਨ ਅਲੈਹਿਸ ਸਲਾਮ ਨੇ ਫਰਮਾਇਆ, ਕਿਹੜੀ ਚੀਜ਼ ਜਿਹੜੀ ਤੁਸਾਂ ਮੇਰਾ ਸਦਕਾ ਦੇਣੀ ਹੈ, ਅਤੇ ਪਾਕ ਬੀਬੀ ਆਪਣੇ ਦੋਵੇਂ ਸਦਾ ਦੇ ਲਿਆ ਕੇ ਸਾਹਮਣੇ ਆਉਂਦੇ ਨੇ,